ਤੁਸੀਂ ਵੇਖ ਰਹੇ ਹੋ ਪੰਜਾਬੀ ਸਾਇੰਸ ਟੀਵੀ ਚੈਨਲ ਮੈਂ ਹਾਂ ਜਗਜੀਤ ਬਰਦ ਸਿੰਘ ਸੱਗੂ ਸੰਗਤ ਜੀ ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਅੱਜ ਅਸੀਂ ਪੁੱਜੇ ਹਾਂ ਸੂਫੀ ਸੰਤ ਹੈਦਰ ਅਲੀ ਕਾਦਰੀ ਜੀ ਦੇ ਕੁੱਲੀ ਫਕੀਰਾਂ ਦੀ ਦੇ ਵਿੱਚ ਜਿੱਥੇ ਕਿ ਅੱਜ ਚੌਥਾ ਸਰਬ ਧਰਮ ਗੁਰਮਤਿ ਸਮਾਗਮ ਜਿਹੜਾ ਉਹ ਮਨਾਇਆ ਜਾ ਰਿਹਾ ਹੈ ਜਿੱਥੇ ਕਿ ਹਰ ਧਰਮ ਦੇ ਅਤੇ ਹਰ ਪੱਖ ਦੇ ਜਿਹੜੇ ਬੁੱਧੀਜੀਵ ਨੇ ਉਹ ਆਪਣੇ ਆਪਣੇ ਵਿਚਾਰ ਨੇ ਜਿਹੜੇ ਉਹ ਪੇਸ਼ ਕਰ ਰਹੇ ਨੇ। ਸੋ ਸੰਗਤਾਂ ਨੂੰ ਆਪਣੇ ਬਾਣੀ ਸੁਣਾ ਕੇ ਅਤੇ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ ਅਤੇ ਮੇਰੇ ਨਾਲ ਇਸ ਸਮੇਂ ਸਰਬ ਧਰਮ ਦੀ ਆਪਾਂ ਕਹਿ ਲਈਏ ਕਿ ਜਿਸ ਤਰ੍ਹਾਂ ਵਿਦਵਾਨ ਅੱਜ ਮੇਰੇ ਨਾਲ ਹਾਜ਼ਰ ਹਨ, ਸੋ ਉਹਨਾਂ ਨਾਲ ਵੀ ਅੱਜ ਗੱਲਬਾਤ ਕਰਾ ਰਹੇ ਹਾਂ ਕਿ ਜਿਹੜਾ ਸੂਫੀ ਸੰਤ ਹੈਦਰ ਅਲੀ ਕਾਦਰੀ ਜੀ ਇਹ ਵੱਡਾ ਉੱਦਮ ਉਪਰਾਲਾ ਕਰ ਰਹੇ ਨੇ, ਇਸ ਬਾਰੇ ਉਹ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਖਾਲਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ। ਹਾਂਜੀ ਕੀ ਨਾਮ ਹੈ ਜੀ ਆਪਣਾ? ਸਭ ਨਾਮ? ਮੇਰਾ ਨਾਮ ਬਾਬਾ ਸੋਹਣ ਸਿੰਘ ਜੀ ਖੁਸ਼ਦਿਲ। ਅੱਛਾ ਜੀ, ਕਿਹੜਾ ਨਗਰ ਹੈ ਜੀ ਆਪਣਾ? ਆਪਣਾ ਜੀ ਮੰਡੀ ਅਰਨੀ ਵਾਲਾ, ਡੇਰਾ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ, ਜ਼ਿਲ੍ਹਾ ਫਾਜ਼ਿਲਕਾ। ਵਾਹ ਜੀ ਵਾਹ। ਅੱਛਾ, ਜੋ ਇਹ ਸੰਤ ਹੈਦਰ ਅਲੀ ਕਾਦਰੀ ਜੀ ਅੱਜ ਜਿਹੜਾ ਸਰਬ ਧਰਮ, ਕਿਉਂਕਿ ਆਪਾਂ ਗੁਰਮਤਿ ਸਮਾਗਮ ਦੇਖਦੇ ਹਾਂ ਜਾਂ ਹੋਰ ਆਪਾਂ ਦੇਖਦੇ ਹਾਂ ਵੱਖਰੇ ਵੱਖਰੇ ਧਰਮਾਂ ਦੇ, ਆਪਾਂ ਜਾਗਰਣ ਵੀ ਦੇਖਦੇ ਹਾਂ ਜੇ ਆਪਣਾ ਸਨਾਤਨੀ ਵੀਰਾਂ ਵੱਲੋਂ ਦੇਖਦੇ ਹਾਂ ਜਾਂ ਹੋਰ ਹੈ, ਵੀ ਇਹ ਜਿਹੜੇ ਸਰਬ ਧਰਮਾਂ ਸਮਾਗਮ ਜਿਹੜਾ ਮਨਾ ਰਹੇ ਨੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸਰਬ ਧਰਮ ਸਮਾਗਮ ਜਿਹੜਾ ਸੂਫੀ ਸੰਤ ਗੁਲਾਮ ਹੈਦਰ ਕਾਦਰੀ ਜੀ ਨੇ ਇੱਕ ਮਹਾਨ ਉਪਰਾਲਾ ਕੀਤਾ, ਇਹ ਪਿਛਲੇ 64 ਸਾਲਾਂ ਤੋਂ ਚੱਲ ਰਿਹਾ, ਇਸ ਵਾਰ ਚੌਥਾ ਮਹਾਨ ਸਮਾਗਮ ਉਹਨਾਂ ਨੇ ਕੀਤਾ। ਇਹ ਬੜਾ ਵੱਡਾ ਉਪਰਾਲਾ ਉਹਨਾਂ ਵੱਲੋਂ, ਕਿਉਂਕਿ ਜਿਵੇਂ ਤੁਸੀਂ ਦੱਸਿਆ ਅੱਜ ਤੱਕ ਆਪਾਂ ਸਮਾਗਮ ਵੇਖੇ ਹੈ ਕਿ ਹਰੇਕ ਧਰਮ ਆਪੋ ਆਪਣਾ ਸਮਾਗਮ ਕਰਦਾ। ਇਹਨਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਦੇ ਬਚਨਾਂ 'ਤੇ ਪਹਿਰਾ ਦਿੱਤਾ, ਜਿਸ ਬਾਬਤ ਮਹਾਰਾਜ ਕਹਿੰਦੇ ਅਵਰ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ 'ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਇਹਨਾਂ ਨੇ ਸਾਰੇ ਧਰਮ ਵਿੱਚ, ਚਾਹੇ ਹਿੰਦੂ ਸੀ ਸਨਾਤਨੀ ਵੀਰ ਨੇ, ਚਾਹੇ ਸਾਡੇ ਨਿਰਮਲੀ ਸੰਪਰਦਾ, ਉਦਾਸੀ ਸੰਪਰਦਾ, ਨਿਹੰਗ ਸਿੰਘ ਸੰਪਰਦਾਵਾਂ ਨੇ, ਸਾਰੀਆਂ ਸੰਪਰਦਾਵਾਂ ਜਿਹੜੀਆਂ ਨੇ, ਕੁੱਜੇ 'ਚ ਸਮੁੰਦਰ ਬੰਦ ਕਰਨ ਵਾਲਾ ਜਿਹੜਾ ਇਹਨਾਂ ਨੇ ਕੰਮ ਕੀਤਾ, ਸਾਰੀਆਂ ਸੰਪਰਦਾਵਾਂ ਜਿਹੜੀਆਂ ਨੇ ਇੱਕ ਝੰਡੇ ਥੱਲੇ ਇਕੱਠੀਆਂ ਕਰ ਦਿੱਤੀਆਂ ਨੇ। ਇਸ ਤਰ੍ਹਾਂ ਜਦੋਂ ਅਸੀਂ ਇਕੱਠੇ ਹੋ ਕੇ ਬੈਠਦੇ ਹਾਂ ਅਤੇ ਇਹੋ ਜਿਹੇ ਸਮਾਗਮਾਂ ਦੇ ਵਿੱਚ ਸਾਨੂੰ ਇਸ ਗੱਲ ਦਾ ਬੜਾ ਵੱਡਾ ਪੰਨ ਮਿਲਦਾ ਵੀ ਜਿਹੜੇ ਸਾਡੇ ਆਪਸੀ ਮਤਭੇਦ ਹੁੰਦੇ ਨੇ ਕਿਸੇ ਤਰ੍ਹਾਂ ਦੇ, ਕੋਈ ਵਿਚਾਰਾਂ ਦੇ ਹੋ ਗਏ ਜਾਂ ਕਿਸੇ ਤਰ੍ਹਾਂ ਦੇ ਹੋਰ ਹੋ ਗਏ, ਉਹ ਜਦੋਂ ਰਲ ਕੇ ਬਹੀਦਾ ਉਹ ਆਪਸੀ ਮਤਭੇਦ ਜਿਹੜੇ ਨੇ ਉਹ ਦੂਰ ਹੁੰਦੇ ਨੇ। ਇਸ ਕਰਕੇ ਸਾਡੀ ਕੌਮ ਨੂੰ ਇਹ ਬਹੁਤ ਵੱਡੀ ਦੇਣ ਹੈ ਸੂਫੀ ਸਾਹਿਬ ਦੀ, ਜਿਹੜੀ ਉਹਨਾਂ ਨੇ ਸਾਨੂੰ ਇਕੱਠਿਆਂ ਵੀ ਕੀਤਾ ਅਤੇ ਸਾਡੇ ਮਤਭੇਦ ਵੀ ਦੂਰ ਕਰਨ ਦੇ ਉਹ ਯਤਨ ਕਰ ਰਹੇ ਨੇ। ਬਹੁਤ ਵਧੀਆ, ਜਾਣੀ ਕਹਿਣ ਦਾ ਭਾਵ ਵੀ ਉਹਨਾਂ ਦਾ ਉਪਰਾਲਾ ਹੈ। ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ, ਆਪਣੇ ਵਿਚਾਰ ਤੁਸੀਂ ਸਾਨੂੰ ਦੱਸੇ, ਵਾਕਈ ਹੀ ਇੱਕ ਬਹੁਤ ਵਧੀਆ ਮਿਸਾਲ ਹੈ ਜਿਹੜੀ ਕਿ ਸਰਬ ਧਰਮ ਜਿਹੜਾ ਸਮਾਗਮ ਹੈ ਅੱਜ ਹੈਦਰ ਅਲੀ ਕਾਦਰੀ ਜੀ ਜਿਹੜਾ ਮਨਾ ਰਹੇ ਨੇ। ਰੀਤੀ ਰਿਵਾਜ ਵਿੱਚ ਰਹਿੰਦੇ ਹਾਂ ਅਤੇ ਅਲੱਗ ਅਲੱਗ ਤਰ੍ਹਾਂ ਦੀ ਆਪਣੀ ਪੂਜਾ ਪੱਧਤੀ ਹੈ, ਅਲੱਗ ਅਲੱਗ ਤਰ੍ਹਾਂ ਦੇ ਨਾਮ ਕਰਕੇ ਉਸ ਪਰਮਾਤਮਾ ਨੂੰ ਯਾਦ ਕਰਦੇ ਹਨ। ਪਰ ਜਦੋਂ ਕਿਤੇ ਇਸ ਤਰ੍ਹਾਂ ਦਾ ਕੋਈ ਸਮਾਗਮ ਹੁੰਦਾ, ਇਕੱਤਰ ਹੋ ਕਰਕੇ ਸਾਰੀ ਸੰਗਤ
एक उस परब्रह्म परमात्मा की विचार करती है, क्योंकि सारे जिहड़े धर्म आ जो सानू मजहब दिखाई देंदे आ, अनेकता दिखाई देंदी है, ये व्यवहार है। जदी वास्तविक परमार्थक विचार करिए तां सारयां दा आधार इको ब्रह्म है। उहनू कोई किसे तरह भी किसे नाम नाल भी याद कर लैंदा आ, किरतम नाम कथे तेरे जिहबा, सत नाम तेरा परापूरबला। ये जिन्ने नाम आपां उचारण करदे आ ना, ये सारे उस परमात्मा की किरत नूं देख करके अपने अपने श्रद्धा नाल आपां नाम रख ले हन, ते उहनां दे नाल आपां वख वख तरह करके परमात्मा नूं याद करदे हाँ। पर असल विच उह सारे नामां तों रहित है। सत नाम तेरा परापूरबला, जिहड़ा सदा रहण वाला सनातन नाम है ना, जिस नूं सत चित आनंद कहिंदे हन, ਉਹ ਉਸਦੇ ਨਾਲ ਕੋਈ ਦਵੈਤ ਨਹੀਂ, ਉਹ ਸਾਰਿਆਂ ਵਿੱਚ ਇੱਕੋ ਜਿਹਾ ਹੈ। ਸੱਤ ਹੈ ਅਤੇ ਸੱਤ ਨੂੰ ਕੋਈ ਵੰਡਿਆ ਨਹੀਂ ਜਾ ਸਕਦਾ ਵੀ ਸੱਤ ਕਿਸੇ ਇੱਕ ਮਜ਼ਹਬ ਦਾ ਜਾਂ ਇੱਕ ਧਰਮ ਦਾ ਆ। ਸੱਤ ਉਸ ਤੱਤਵ ਦਾ ਨਾਂ ਹੈ ਜਿਹੜਾ ਸਾਰਿਆਂ ਦੇ ਵਿੱਚ ਵਿਆਪਕ ਹੈ। ਔਰ ਫਿਰ ਇਹ ਨਹੀਂ ਕਿ ਅੱਜ ਹੈ ਅਤੇ ਕੱਲ੍ਹ ਨੂੰ ਨਹੀਂ ਹੈ। ਸੱਤ ਐਸਾ ਹੈ, ਤ੍ਰੈਕਾਲ ਅਬਾਧਿਅਤਮ ਸਤਿ ਦੀ ਬਾਣੀ ਦੇ ਗੂੜ ਵਿਚਾਰ ਆਪਾਂ ਸੰਗਤਾਂ ਨੂੰ ਸੁਣਾ ਕਰਕੇ ਨਿਹਾਲ ਕੀਤਾ ਹੈ। ਸੋ ਇੱਕ ਮਿੰਟ ਵਾਸਤੇ ਸੂਫੀ ਸੰਤ ਗੁਲਾਮ ਹੈਦਰ ਕਾਦਰੀ ਜੀ ਆਪ ਸੰਗਤਾਂ ਦੇ ਦਰਸ਼ਨ ਕਰਨਗੇ, ਉਸ ਤੋਂ ਬਾਅਦ ਬਾਬਾ ਮੇਜਰ ਸਿੰਘ ਜੀ ਦੋ ਸ਼ਬਦ ਆਪ ਸੰਗਤਾਂ ਨਾਲ ਸਾਂਝੇ ਕਰਨਗੇ, ਫਿਰ ਜਿਹੜੇ ਦਮਦਮਾ ਸਾਹਿਬ ਤੋਂ ਬੁਲਾਰੇ ਪਹੁੰਚੇ ਨੇ ਉਹ ਆਪ ਸੰਗਤਾਂ ਦੇ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਵਿਦਵਾਨ ਆਏ ਨੇ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਕਿ ਇਸ ਨਾਚੀਜ਼ ਫਕੀਰ ਦੇ ਸੱਦੇ 'ਤੇ ਆ ਕੇ ਅਮੂਲਕ ਵਚਨ ਵੀ ਸੁਣਾਏ ਅਤੇ ਹਾਜ਼ਰੀਆਂ ਭਰੀਆਂ। ਅਤੇ ਹੁਣ ਸਾਡੇ ਬਹੁਤ ਹੀ ਪਿਆਰ ਵਾਲੇ ਬਾਬਾ ਪਿਆਰਾ ਸਿੰਘ ਜੀ, ਹੁਣ ਜਾਣ ਦੀ ਆਗਿਆ ਮੰਗ ਰਹੇ ਨੇ ਤਾਂ ਮੈਂ ਇੱਕ ਉਰਦੂ ਦਾ ਸ਼ੇਰ ਸੁਣਾਵਾਂਗਾ ਕਿ ਆ ਗਏ ਹੋ ਤਾਂ ਜਾਣੇ ਕੀ ਜ਼ਿੱਦ ਨਾ ਕਰੋ, ਜਾ ਰਹੇ ਹੋ ਤਾਂ ਆਨੇ ਕਾ ਵਾਅਦਾ ਕਰੋ। ਆਓ ਅਤੇ ਮਹਾਂਪੁਰਖਾਂ ਦਾ ਸਤਿਕਾਰ ਹੈ। ਅਤੇ ਦਰਅਸਲ ਇੱਥੇ ਬਰਨਾਲੇ ਵਾਲੇ ਵੀਰਾਂ ਨੂੰ ਪਤਾ ਨਹੀਂ ਹੈ ਕਿ ਡੇਰਾ ਬਾਬਾ ਗਾਂਧਾ ਸਿੰਘ ਇਹ ਕਿੰਨੇ ਕਿੱਡੇ ਵੱਡੇ ਮਹਾਂਪੁਰਖਾਂ ਨੇ ਇਸ ਡੇਰੇ 'ਤੇ ਸੇਵਾ ਕੀਤੀ ਹੈ। ਸੰਤ ਗਿਆਨੀ ਗਿਆਨ ਸਿੰਘ ਜੀ 240 ਵਰੇ ਪਹਿਲਾਂ ਦੀ ਗੱਲ ਹੈ, ਉਹ ਵੀ ਇਸ ਡੇਰੇ 'ਤੇ ਸੇਵਾ ਕਰ ਚੁੱਕੇ ਨੇ। ਅਤੇ ਪਿਆਰੇ ਹੋ, ਹੁਣ ਬਾਬਾ ਜੀ ਨੂੰ ਸਾਡੇ ਜਥੇਦਾਰ ਸਾਹਿਬ ਸਰੋਪਾ ਦੇ ਕੇ, ਕਿਉਂਕਿ ਜਾਣ ਵਾਲਾ ਜਿਹੜਾ ਹੈਗਾ ਉਹਦਾ ਫਿਰ ਵਾਧਾ ਹੀ ਵਾਧਾ ਰਹਿ ਜਾਂਦਾ। ਅੱਛਾ ਜੀ, ਜ਼ਰੂਰ ਆਉਣਗੇ, ਵਾਅਦਾ ਕਰ ਰਹੇ ਨੇ ਆਉਣਗੇ ਜ਼ਰੂਰ। ਅਤੇ ਹੁਣ ਮੈਂ ਆਪ ਜੀ ਨੂੰ ਦੱਸਦਾ ਕਿ ਸਾਡੇ ਬੜੇ ਪਿਆਰੇ ਜਥੇਦਾਰ ਜਿਨ੍ਹਾਂ ਦੇ ਆਪ ਜੀ ਦਰਸ਼ਨ ਕਰਦੇ ਪਏ ਹੋ, ਇਹਨਾਂ ਨਾਲ ਬਹੁਤ ਪੁਰਾਣੀ ਸਾਡੀ ਰੂਹਾਨੀ ਸਾਂਝ ਹੈ। ਸ਼ੇਰੇ ਦਦਾਮੇ ਬਦਰ ਇਹ ਸ਼੍ਰੀ ਜ਼ਫਰਨਾਮਾ ਸਾਹਿਬ ਦਾ ਅਸ਼ਾਰ ਕਹੀਏ ਜਾਂ ਸ਼ੇਰ ਕਹੀਏ ਜਾਂ ਪੰਕਤੀ ਕਹੀਏ ਜਾਂ ਵਚਨ ਕਹੀਏ, ਇਹਦਾ ਅਰਥ ਬਣਦਾ ਹੈ ਤੂੰ ਹੀ ਤੂੰ ਹੈ ਗੁਰਗ ਭੇੜੀਆ ਬਾਰਾ ਕਸ਼ੀ ਦਾ ਚਾਲਾਕ ਔਰੰਗਜ਼ੇਬਾ, ਜੇ ਅਗਰ ਤੂੰ ਚਾਲਾਕ ਭੇੜੀਆ ਹੈ ਨਹਮ ਨੀਦ ਸ਼ੇਰੇ ਜ਼ਦਾਮੇ ਬਦਰ, ਤੇ ਮੈਦਾਨ ਚ ਮੈਂ ਭੇਡਾਂ ਨਹੀਂ ਬਲਕਿ ਸ਼ੇਰ ਛੱਡੇ ਹੋਏ ਆ। ਤੇ ਕੁਸ਼ਚਨ ਹੋਰ ਹੈ ਕਿ ਜਿਸ ਵੇਲੇ ਮੈਂ ਸ਼੍ਰੀ ਜ਼ਫਰਨਾਮਾ ਸਾਹਿਬ ਦਾ ਅਰਥ ਕੀਤਾ ਤੇ ਰੱਬੀ ਸੌਂ ਲੱਗੇ, ਮੈਂ ਕਿਸੇ ਧਰਮ ਨੂੰ ਟੀਚਾ ਨਹੀਂ ਬਣਾਇਆ, ਨਿਸ਼ਾਨਾ ਨਹੀਂ ਬਣਾਇਆ ਕਿ ਮੇਰੀ ਕੋਈ ਔਰੰਗਜ਼ੇਬ ਦੇ ਨਾਲ ਦੁਸ਼ਮਣੀ ਸੀ। ਅਸਲ ਗੱਲ ਇਹ ਹੈ ਕਿ ਇਸਲਾਮ ਦੇ ਵਿੱਚ ਮੁਸਲਮਾਨ ਦਾ ਹੋਣਾ, ਦੂਜਾ ਹੈ ਮੁਸਲਮਾਨ 'ਚ ਇਸਲਾਮ ਦਾ ਹੋਣਾ।
ਉਹ ਲੋਕ ਉਦਾਂ ਦੇ ਲੋਕ ਸਨ ਜਿਹਨਾਂ ਅੰਦਰ ਇਸਲਾਮ ਨਹੀਂ ਸੀ ਬਲਕਿ ਉਹ ਇਸਲਾਮ ਚ ਸਨ ਤੇ ਕਈ ਸਾਰੇ ਲੋਕਾਂ ਨੇ ਧਮਕੀਆਂ ਦਿੱਤੀਆਂ। ਮੈਂ ਕਿਹਾ ਬਈ ਜ਼ਿੰਦਗੀ ਮੌਤ ਤੇਰੀ ਮੰਜ਼ਿਲ ਹੈ, ਕੋਈ ਹੋਰ ਰਾਸਤਾ ਹੀ ਨਹੀਂ। ਤੇ ਪਿਆਰਿਓ ਫਿਰ ਮੈਂ ਇੱਕ ਹੋਰ ਵਚਨ ਸੱਚੇ ਪਾਤਸ਼ਾਹ ਦਾ ਪੜਿਆ। ਸੱਚੇ ਪਾਤਸ਼ਾਹ ਨੇ ਫਰਮਾਇਆ, ਕਸੇ ਪੁਸ਼ਤ ਉਫਤਦ ਪਸ਼ੇ ਸ਼ੇਰ ਨਰ ਨਗੀਰਦ ਗੂਜ਼ ਮੇਸ਼ ਆਹੂ ਗੁਜ਼ਰ। ਇਹਦਾ ਅਰਥ ਹੈ, ਮਿਸਾਲ ਦਿੱਤੀ ਹੈ ਜਿਵੇਂ ਚਰਿੰਦੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ ਬੱਕਰੀ ਭੇਡ ਜਾਂ ਕੋਈ ਵੀ ਸ਼ਾਕਾਹਾਰੀ ਜਿਹੜਾ ਹੈ, ਜਾਂ ਅਗਰ ਉਹ ਸ਼ੇਰ ਨਾਲ ਯਾੜੀ ਪਾ ਕੇ ਰੱਖੇਗਾ ਕੋਈ ਵੀ ਦਰਿੰਦਾ ਮਾਸਾਹਾਰੀ ਉਹਦਾ ਬਾਲ ਵਿੰਗਾ ਨਹੀਂ ਕਰ ਸਕਦਾ। ਸੱਚੇ ਪਾਤਸ਼ਾਹ ਫਰਮਾ ਰਹੇ ਨੇ ਕਿ ਏਦਾਂ ਹੀ ਜਿਹੜਾ ਮੇਰੇ ਖਾਲਸੇ ਦਾ ਓਟ ਆਸਰਾ ਤੱਕ ਕੇ ਰਹੇਗਾ ਤੇ ਦੁਨੀਆਂ ਦਾ ਕੋਈ ਜ਼ਾਲਿਮ ਵੀ ਉਹਦਾ ਬਾਲ ਵਿੰਗਾ ਨਹੀਂ ਕਰ ਸਕਦਾ। ਜਿਸ ਵੇਲੇ ਜਥੇਦਾਰ ਸਾਹਿਬ ਨੂੰ ਕੋਈ ਰਿਪੋਰਟ ਪਹੁੰਚੀ ਕਿ ਬਈ ਕਾਦਰੀ ਸਾਹਿਬ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਰਿਹਾ ਨਾ ਗਿਆ, ਮਿੰਟ ਚ ਇਹਨਾਂ ਲੋਕਾਂ ਨੂੰ ਨਪਾਉਣ ਦੀ ਕੋਸ਼ਿਸ਼ ਕੀਤੀ। ਤੇ ਏਦਾਂ ਦਾ ਸਾਡਾ ਪਿਆਰ ਹੈ, ਏਦਾਂ ਦੀ ਸਾਡੀ ਸਾਂਝ ਹੈ। ਦੇਖ ਲਓ ਹੁਣ ਕਿੰਨੇ ਦੂਰ ਆਏ, ਕਿਉਂਕਿ ਪ੍ਰੋਗਰਾਮ ਇਹਨਾਂ ਦੇ ਹੀ ਹੈ। ਜਾਂ ਅਗਰ ਕੋਈ ਪ੍ਰੋਗਰਾਮ ਤੇ ਨਹੀਂ ਪਹੁੰਚਦਾ ਫਿਰ ਕਹਿੰਦਾ ਕਿ ਬਈ ਮੈਂ ਪਿਆਰਾ ਹਾਂ, ਤੋ ਪਿਆਰਾ ਨਹੀਂ ਵੀ ਹੁਣ ਕੁਛ ਹੋਰ ਹੀ ਵੱਜਦਾ। ਤੇ ਪਿਆਰੇ ਹੋ, ਹੁਣ ਸਾਡੇ ਬਰਨਾਲੇ ਦੇ ਹੀ ਭਾਈ ਸਾਹਿਬ ਦਰਸ਼ਨ ਸਿੰਘ ਜੀ ਇਸ ਵੇਲੇ ਸੇਵਾ ਕਰ ਰਹੇ ਨੇ। ਜਿਹੜੇ ਸੁਭਾਗੇ ਸਮਾਗਮ, ਸਲਾਨਾ ਸਮਾਗਮ ਜੋ ਸਰਵ ਧਰਮ ਸੰਮੇਲਨ ਹਰ ਸਾਲ ਦੀ ਤਰ੍ਹਾਂ ਸਾਡੇ ਬਹੁਤ ਹੀ ਸਤਿਕਾਰ ਜੋ ਮਾਣਯੋਗ ਸ਼ਖਸੀਅਤ ਸ੍ਰੀ ਮਾਨ ਸੰਤ ਗੁਲਾਮ ਹੈਦਰ ਕਾਦਰੀ ਜੋ ਹਰ ਸਾਲ ਹੀ ਬਰਨਾਲੇ ਦੀ ਧਰਤੀ ਤੇ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਚਰਨਾਂ ਦਾ ਓਟ ਆਸਰਾ ਲੈ ਕਰਕੇ ਧੁਰਕੀ ਬਾਣੀ ਦੇ ਅਖੰਡ ਜਾਪ ਜੀ ਦੇ ਭੋਗ ਪਵਾ ਕਰਕੇ ਉਪਰੰਤ ਧਾਰਮਿਕ ਦੀਵਾਨ ਸਜਾਉਂਦੇ ਹਨ, ਜਿਸ ਦੇ ਵਿੱਚ ਮਹਾਨ ਰੂਹਾਂ ਦੂਰੋਂ ਦੂਰੋਂ ਸੰਤ ਗੁਲਾਮ ਹੈਦਰ ਕਾਦਰੀ ਜੀ ਦੇ ਸੱਦੇ ਨੂੰ ਪ੍ਰਵਾਨ ਕਰਕੇ ਇੱਥੇ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਪਹੁੰਚਦੀਆਂ ਹਨ, ਜਿਸ ਦੇ ਵਿੱਚ ਹੁਣੇ ਹੁਣੇ ਹੀ ਸੰਤ ਦਰਸ਼ਨ ਸਿੰਘ ਜੀ ਸ਼ਾਸਤਰੀ ਜੋ ਵਿਦਾਂਤ ਆਚਾਰੀਆ ਹਨ ਅਤੇ ਪੂਰੇ ਭਾਰਤ ਦੇ ਵਿੱਚ ਪ੍ਰਵਣ ਕਰਦੇ ਹਨ ਗੁਰਮਤ ਦੇ ਪ੍ਰਚਾਰ ਪ੍ਰਸਾਰ ਵਾਸਤੇ, ਉਹਨਾਂ ਨੇ ਹੁਣੇ ਹਾਜ਼ਰੀ ਭਰ ਕੇ ਆਪ ਸੰਗਤਾਂ ਨੂੰ ਗੁਰਮਤ ਦੇ ਨਾਲ ਜੋੜਿਆ ਹੈ। ਸੋ ਦਾਸ ਨੇ ਵੀ ਦੋ ਚਾਰ ਬੇਨਤੀਆਂ ਆਪਣੇ ਪੰਥ ਨੂੰ, ਆਪਣੇ ਖਾਲਸੇ ਨੂੰ, ਆਪਣੀ ਸੰਗਤ ਨੂੰ, ਗੁਰਸਿੱਖਾਂ ਨੂੰ ਕਰਨੀਆਂ ਹਨ। ਜੋ ਇਹ ਬੇਨਤੀਆਂ ਹਨ, ਇਹ ਸੰਤ ਗੁਲਾਮ ਹੈਦਰ ਕਾਦਰੀ ਮਹਾਰਾਜ ਜੀ ਦੇ ਇਹਨਾਂ ਦੇ ਪ੍ਰਥਾਏ ਹਨ ਕਿ ਵੇਖੋ ਸਾਨੂੰ ਅਰਸਿਆਂ ਦੇ ਬਾਅਦ ਜੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਦਰਬਾਰ ਦੇ ਸ਼ਿੰਗਾਰ ਸਨ, ਭਾਈ ਨੰਦ ਲਾਲ ਜੀ ਦੇ ਉਹਨਾਂ ਦਾ ਕਿੱਡਾ ਸਤਿਕਾਰ ਸੀ, ਤੇ ਅੱਜ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਦਰਬਾਰ ਦੇ ਸ਼ਿੰਗਾਰ ਹਨ ਸੰਤ ਗੁਲਾਮ ਹੈਦਰ ਕਾਦਰੀ ਜੀ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕਰਕੇ ਗਏ ਤੇ ਉਹਨਾਂ ਨੇ ਸਾਨੂੰ ਸ਼ਬਦ ਦੇ ਨਾਲ ਜੋੜਿਆ। ਤੇ ਸ਼ਬਦ ਗੁਰਬਾਣੀ ਦੇ ਵਿੱਚ ਇੱਕ ਓਅੰਕਾਰ ਤੋਂ ਲੈ ਕੇ 18, 10, 20 ਦੇ ਤੱਕ ਹਨ ਤੇ ਸਤਿਗੁਰੂ ਜੀ ਨੇ ਆਪ ਵੀ ਗ੍ਰੰਥ ਲਿਖੇ, ਦਸਮ ਗ੍ਰੰਥ ਦੇ ਰੂਪ ਦੇ ਵਿੱਚ ਸਾਨੂੰ ਸਤਿਗੁਰੂ ਜੀ ਨੇ ਬਾਣੀ ਬਖਸ਼ਿਸ਼ ਕੀਤੀ, ਸਰਬਲੋਕ ਗ੍ਰੰਥ ਦੇ ਰੂਪ ਦੇ ਵਿੱਚ ਸਾਨੂੰ ਸਤਿਗੁਰੂ ਜੀ ਨੇ ਬਾਣੀ ਬਖਸ਼ਿਸ਼ ਕੀਤੀ। ਜਿਹੜੀਆਂ ਔਖੀਆਂ ਬਾਣੀਆਂ ਹਨ ਹੋਰ ਭਾਸ਼ਾਵਾਂ ਦੇ ਵਿੱਚ ਲਿਖੀਆਂ ਹੋਈਆਂ ਹਨ, ਅਰਬੀ, ਫਾਰਸੀ, ਉਰਦੂ, ਸੰਸਕ੍ਰਿਤ, ਜਿਹੜੀਆਂ ਭਾਸ਼ਾਵਾਂ ਦੇ ਵਿੱਚ ਸਤਿਗੁਰੂ ਜੀ ਨੇ ਬਾਣੀਆਂ ਲਿਖੀਆਂ, ਅੱਜ ਅਸੀਂ ਸਾਰੇ ਹੀ ਆਮ ਗੁਰਸਿੱਖ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ ਦੇ ਬੜੇ ਚਾਅ ਨਾਲ ਪੜ੍ਹ ਲੈਂਦੇ ਹਾਂ, ਪਰ ਜਿਹੜੀਆਂ ਕਠਿਨ ਬਾਣੀਆਂ ਹਨ ਉਹਨਾਂ ਦਾ ਗਿਆਨ ਵਿਰਲਿਆਂ ਨੂੰ ਹੀ ਹੈ ਤੇ ਉਹਨਾਂ ਦੇ ਵਿੱਚੋਂ ਹੀ ਅਨਮੋਲ ਹੀ ਰਹੇ ਹਨ ਸੰਤ ਗੁਲਾਮ ਹੈਦਰ ਕਾਦਰੀ ਜੀ। ਜਿੰਨੀਆਂ ਵੀ ਕਠਿਨ ਗੁਰਬਾਣੀਆਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜਾਂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਤੋਂ ਲੈ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਤੱਕ ਦਰਜ ਹਨ। ਫਿਰ ਗੁਰਸਿੱਖਾਂ ਨੇ ਜੋ ਗ੍ਰੰਥ ਲਿਖੇ ਹਨ, ਗੁਰ ਪ੍ਰਤਾਪ ਸੂਰਜ ਗ੍ਰੰਥ, ਪੰਥ ਪ੍ਰਕਾਸ਼, ਗਿਆਨੀ ਗਿਆਨ ਸਿੰਘ ਜੀ ਦਾ, ਰਤਨ ਸਿੰਘ ਭੰਗੂ ਜੀ ਦਾ,
और बहुत ही वड़े वड़े ग्रंथ भाई गुरदास जी दे कबीर सवैये वारा जिन्हां दा ज्ञान बिरले ही गुरसिखां नूं हुंदा है। बिन भागा करो कृपा, बिन भागा सतसंग नलभै, बिन संगत मैं प्रजी। संगत जी ओ ड्राइवर भी आखन लगा, संगत जी एक गल होर दसां तुहानूं। कहिंदे मैं आख्या दसो जी। कहिंदे जी इस बस दे जिहड़े मालक ने ना ਉਹ ਵੀ ਮੁਸਲਮਾਨ ਵੀਰ ਨੇ। ਬੋਲੋ ਸਤਨਾਮ ਸ਼੍ਰੀ। ਔਰ ਅਗਲੀ ਗੱਲ ਹੋਰ, ਉਹ ਕੱਲੇ ਇਸਲਾਮ ਧਰਮ ਨੂੰ ਮੰਨਣ ਵਾਲੇ ਮੁਸਲਮਾਨ ਵੀਰ ਹੀ ਨਹੀਂ, ਇਸ ਬਸ ਦੇ ਸਾਡੇ ਜਿਹੜੇ ਮਾਲਕ ਨੇ ਉਹ ਹਾਜੀ ਵੀ ਨੇ। ਬੋਲੋ ਸਤਨਾਮ ਸ਼੍ਰੀ। ਭਾਵ ਉਹ ਮੱਕੇ ਦਾ ਹਜ ਕਰਨ ਵਾਲੇ। ਬੋਲੋ ਸਤਨਾਮ ਸ਼੍ਰੀ। ਇਸਲਾਮ ਧਰਮ ਦੇ ਅੰਦਰ ਸਾਈਂ ਜੀ ਨੂੰ ਪਤਾ ਹੈ। ਸੰਗਤ ਜੀ ਜਿਹੜਾ ਮੱਕੇ ਦਾ ਹਾਜੀ ਹੁੰਦਾ ਹੈ ਨਾ, ਉਹਦਾ ਬਹੁਤ ਸਤਿਕਾਰ ਹੁੰਦਾ ਹੈ, ਉਹ ਹਾਜੀ ਵੀ ਨਹੀਂ। ਕਹਿੰਦੇ ਸਰਦਾਰ ਜੀ ਇੱਕ ਗੱਲ ਹੋਰ ਦੱਸਾਂ, ਮੇਰੇ ਮਾਲਕ ਕੋਲ ਇੱਕ ਦੋ ਬੱਸਾਂ ਨਹੀਂ, ਉਹ 100 ਬੱਸਾਂ ਦੇ ਮਾਲਕ ਨੇ। ਬੋਲੋ ਸਤਨਾਮ। ਡਿਸਟ੍ਰਿਕਟ ਰੀਵਾ ਦੇ ਇੱਕ ਗੱਲ ਹੋਰ ਆਪ ਜੀ ਦੀ ਨੌਲੇਜ ਦੇ ਅੰਦਰ। ਸੰਗਤ ਜੀ ਸਿੱਖ ਧਰਮ ਦੇ ਅੰਦਰ ਗੌਰ ਕਰਨਾ ਜਰਾ ਬਚਨਾ, ਸਿੱਖ ਧਰਮ ਦੇ ਅੰਦਰ ਕੋਈ ਵੀ ਗੁਰਮੁਖ ਪਿਆਰਾ ਕਿਸੇ ਵੀ ਰੂਪ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਹਜ਼ੂਰੀ ਅੰਦਰ ਕਿਸੇ ਵੀ ਬਚਨਾਂ ਦੀ ਸਾਂਝ ਦਿੰਦਾ ਹੈ। ਕੀਰਤਨ ਰਾਹੀਂ, ਕਥਾ ਰਾਹੀਂ, ਢਾਡੀ ਸਹਿਬਾਨ ਗੁਰੇ ਇਤਿਹਾਸ ਸੁਣਾਉਂਦੇ ਨੇ। ਸਿੱਖ ਧਰਮ ਦਾ ਬਾਕੀ ਧਰਮਾਂ ਦੇ ਨਾਲੋਂ ਇਹ ਫਰਕ ਹੈ, ਸਾਰੇ ਧਰਮ ਸਤਿਕਾਰਯੋਗ ਨੇ। ਸਿੱਖ ਧਰਮ ਦੇ ਅੰਦਰ ਜਿਹੜਾ ਵੀ ਗੁਰੂ ਕਾ ਪਿਆਰਾ ਕਿਸੇ ਵਚਨ ਦੀ ਸਾਂਝ ਪਾਉਂਦਾ ਹੈ ਉਹ ਇਤਿਹਾਸ ਹੈ। ਬੋਲੋ ਸਤਨਾਮ ਸ਼੍ਰੀ। ਇਤਿਹਾਸ ਇਤ ਹੈ ਸੀ, ਭਾਵ ਇਹ ਵਾਪਰਿਆ ਹੈ। ਭਾਈ ਮਤੀ ਦਾਸ ਜੀ ਦੇ ਜੇ ਜੀਵਨ ਦੀ ਗੱਲ ਕਰਦੇ ਹਾਂ, ਉਹਨਾਂ ਦੇ ਸੀਸ ਤੇ ਆਰਾ ਚੱਲਿਆ ਚੱਲਿਆ। ਬੋਲੋ ਸਤਨਾਮ ਸ਼੍ਰੀ। ਭਾਈ ਮਨੀ ਸਿੰਘ ਜੀ ਨੇ ਬੰਦ ਬੰਦ ਕਟਵਾਏ ਕਟਵਾਏ ਨੇ। ਜੇ ਇਸ ਤਰ੍ਹਾਂ ਦੇ ਇਹਨਾਂ ਮਹਾਨ ਸਮਾਗਮਾਂ ਦੇ ਅੰਦਰ ਸਾਡਾ ਰਸ਼ ਨਹੀਂ, ਸਾਡੀ ਇਕੱਤਰਤਾ ਨਹੀਂ, ਸਾਡੀ ਸ਼ਮੂਲੀਅਤ ਨਹੀਂ, ਫਿਰ ਅਸੀਂ ਆਪਣੇ ਆਪ ਨੂੰ ਸਿੱਖ ਕਿਹਦੇ ਅਖਵਾਉਂਦੇ ਫਿਰਦੇ ਹਾਂ? ਬੋਲੋ ਸਤਨਾਮ ਸ਼੍ਰੀ। ਅਸੀਂ ਕਿਹਦੇ ਸਿੱਖ ਖਵਾਉਂਦੇ ਫਿਰਦੇ ਹਾਂ? ਸੰਤ ਜੀਆਂ ਨੇ ਮੇਰੇ ਖਿਆਲ ਐਸਾ ਇਲਾਕੇ ਦਾ ਕੋਈ ਸਾਧੂ ਮਹਾਤਮਾ ਸੰਤ ਮਹਾਂਪੁਰਸ਼ ਸੰਪਰਦਾ ਵਿਦਵਾਨ ਗੁਰੂ ਕੇ ਚਰਨਾਂ ਨਾਲ ਜੁੜਿਆ ਹੋਇਆ ਐਸਾ ਮਨੁੱਖ ਨਹੀਂ ਹੋਵੇਗਾ ਜਿਨ੍ਹਾਂ ਨੂੰ ਯਾਦ ਨਹੀਂ ਕੀਤਾ ਹੋਣਾ। ਬੋਲੋ ਸਤਨਾਮ ਸ਼੍ਰੀ। ਜਦੋਂ ਮਹਾਂਪੁਰਸ਼ਾਂ ਨੇ ਪਹਿਲਾ ਸਮਾਗਮ ਕੀਤਾ ਸੀ ਉਦੋਂ ਸ਼ਾਮਾਂ ਦਾ ਸਮਾਂ ਸੀ, ਦਾਸ ਨੇ ਹਾਜ਼ਰੀ ਭਰੀ ਸੀ, ਬੜਾ ਪਿਆਰ ਲੱਗਿਆ। ਸੰਗਤ ਜੀ ਦਾਸ ਤੋਂ ਪਹਿਲਾਂ ਵੀ ਸੰਤ ਜੀ ਵਚਨ ਕਰ ਰਹੇ ਸਨ, ਅਸੀਂ ਗੁਰੂ ਨੂੰ ਵੰਡ ਲਿਆ। ਬੋਲੋ ਸਤਨਾਮ ਸ਼੍ਰੀ। ਗੁਰੂ ਪਾਤਸ਼ਾਹ ਨੇ ਵੰਡਿਆ ਹੋਇਆ ਨੂੰ ਇੱਕ ਕੀਤਾ ਸੀ। ਬੋਲੋ ਸਤਨਾਮ ਸ਼੍ਰੀ। ਸਤਿਗੁਰਾਂ ਨੇ ਵੰਡਿਆ ਹੋਇਆ ਨੂੰ, ਖਿੰਡਿਆ ਹੋਇਆ ਨੂੰ, ਅਲੱਗ ਅਲੱਗ ਹੋਇਆ ਨੂੰ ਇੱਕ ਕੀਤਾ ਸੀ। ਅਸੀਂ ਗੁਰੂ ਨਾਲੋਂ ਸਿਆਣੇ ਹੋ ਗਏ, ਅਸੀਂ ਗੁਰੂ ਪਾਤਸ਼ਾਹ ਜੀ ਦੇ ਇੱਕ ਕੀਤੇ ਹੋਇਆਂ ਨੂੰ ਆਪਣੇ ਆਪ ਨੂੰ ਵੰਡਣ ਜਾ ਰਹੇ ਹਾਂ। ਬੋਲੋ ਸਤਨਾਮ। ਸਤਿਗੁਰੂ ਜੀ ਨੂੰ ਪੁੱਛਦੇ ਨੇ, ਮਨੁੱਖ ਪੁੱਛਦਾ ਹੈ, ਬਾਬਾ ਮੈਨੂੰ ਸੁੱਖ ਚਾਹੀਦੇ ਨੇ, ਸੁੱਖ ਨਾਹੀਂ ਦੇ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਭਾਈ ਹਰ ਭਗਤ ਬਿਨਾਂ। ਬੋਲੋ ਸਤਨਾਮ ਸ਼੍ਰੀ। ਇੱਛਾ ਪੂਰਕ ਸਰਬ ਸੁਖ ਦਾਤਾ, ਹਰ ਸੁਖ ਨਾਹੀ ਰੇ ਹਰ ਭਗਤ ਬਿਨਾਂ। ਇੱਛਾ ਪੂਰਕ ਸਰਬ ਸੁਖ ਦਾਤਾ, ਹਰ ਉੱਥੇ ਵੀ ਹਰੀ ਇੱਥੇ ਵੀ ਹਰੀ। ਬੋਲੋ ਸਤਨਾਮ ਸ਼੍ਰੀ। ਸਾਧ ਸੰਗਤ ਹਰ ਨਾ ਹਰ ਨਾਮ ਨਿਰਮੋਲਕ, ਸਾਧ ਸੰਗਤ ਜਪ ਇੱਕ ਖੇਨਾ। ਬੋਲੋ ਸਤਨਾਮ ਸ਼੍ਰੀ। ਇੱਕ ਖੇਨਾ, ਇੱਕ ਪਲ ਜੇ ਤੇਰਾ ਮਨ ਜੁੜ ਜੇ ਨਾ ਹਰੀ ਦੇ ਚਰਨਾਂ ਦੇ ਨਾਲ। ਬੋਲੋ ਸਤਨਾਮ ਸ਼੍ਰੀ। ਸਿਧਿ ਨਾਮ ਹੈ
ਸੱਚੇ ਰੰਗ ਵਿੱਚ ਰੰਗੇ ਹਾਜ਼ਰ ਨਾਜ਼ਰ ਗੁਰੂ ਹੈ ਮੇਰਾ ਹਾਜ਼ਰ ਨਾਜ਼ਰ ਗੁਰੂ ਹੈ ਮੇਰਾ ਪਿਆਰ ਵਾਲਿਆਂ ਪਾਇਆ ਪਿਆਰ ਵਾਲਿਆਂ ਪਾਇਆ ਭਵ ਸਾਗਰ ਤੋਂ ਤਾਰਨੇ ਲਈ ਬੇੜਾ ਹੈ ਇੱਕ ਆਇਆ ਭਵ ਸਾਗਰ ਤੋਂ ਤਾਰਨੇ ਲਈ ਬੇੜਾ ਹੈ ਇੱਕ ਆਇਆ ਸੰਗਤ ਜੀ ਸਾਡੇ ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ ਜਦੋਂ ਕੋਈ ਵੀ ਮੁਸੀਬਤ ਆਉਂਦੀ ਹੈ ਨਾ ਜੇ ਸਿੱਖ ਅਰਦਾਸ ਕਰੇ ਤਾਂ ਗੁਰੂ ਸਾਹਿਬ ਬੜੇ ਨੇੜੇ ਹੋ ਕੇ ਸੁਣਦੇ ਨੇ ਤੇ ਮੇਰੇ ਨਾਲ ਹੀ ਬੀਤੀਆਂ ਨੇ ਸੋ ਮੈਂ ਇਸੇ ਵਜ੍ਹਾ ਕਰਕੇ ਰਚਨਾਵਾਂ ਨੇ ਜਿਹੜੀਆਂ ਇਹ ਮੇਰੀਆਂ ਅੰਦਰੋਂ ਨਿਕਲੇ ਹੋਏ ਭਾਵ ਨੇ ਕਿਉਂਕਿ ਗੁਰੂ ਸਾਹਿਬ ਜਦੋਂ ਬਾਹਰ ਫੜਦੇ ਨੇ ਨਾ ਜਦੋਂ ਇੱਕ ਸਿੱਖ ਭੇਜ ਕੇ ਅਰਦਾਸ ਕਰਦਾ ਕਿ ਗੁਰੂ ਸਾਹਿਬ ਤੁਹਾਡੇ ਬਿਨਾਂ ਕੋਈ ਸਹਾਰਾ ਨਹੀਂ ਹੈਗਾ ਕਿਉਂਕਿ ਜਦੋਂ ਸਾਰੇ ਪਾਸੇ ਸਭ ਕਿਤੋਂ ਆਸਾ ਟੁੱਟ ਜਾਣ ਉਦੋਂ ਇੱਕ ਗੁਰੂ ਸਾਹਿਬ ਨੇ ਜਿਹੜੇ ਬਾਹਰ ਫੜਦੇ ਨੇ ਜੋ ਮਨ ਚਿੱਤ ਨਾਲ ਬਾਣੀ ਪੜਦੇ ਜੋ ਮਨ ਚਿੱਤ ਨਾਲ ਬਾਣੀ ਪੜਦੇ ਬਿਨਾਂ ਸੀਸ ਤੋਂ ਦੇਖੇ ਲੜਦੇ ਹੱਸ ਕੇ ਮੌਤ ਦੇ ਅੱਗੇ ਖੜ ਕੇ ਜੀਵਨ ਪੰਧ ਮੁਕਾਇਆ ਭਵ ਸਾਗਰ ਤੋਂ ਤਾਰਨੇ ਲਈ ਬੇੜਾ ਹੈ ਇੱਕ ਆਇਆ ਗੁਰੂ ਅਰਜਨ ਪਾਤਸ਼ਾਹ ਨੇ ਹੱਥੀ ਹੈ ਸਜਾਇਆ ਦਸਮ ਪਿਤਾ ਨੇ ਸਿੱਖਾਂ ਤਾਈ ਆਖਿਰ ਸੀ ਫੁਰਮਾਇਆ ਗੁਰੂ ਗ੍ਰੰਥ ਚ ਗੁਰੂ ਨੇ ਤੁਹਾਡੇ ਇਸੇ ਤੇ ਲੜ ਲਾਇਆ ਤੁਰੀ ਅੰਦਰੋਂ ਜੋ ਮੰਨਦਾ ਇਸਨੂੰ ਤੁਰੀ ਅੰਦਰੋਂ ਜੋ ਮੰਨਦਾ ਇਸਨੂੰ ਨਿਤ ਬ੍ਰਹਮ ਗਿਆਨ ਉਸ ਪਾਇਆ ਬ੍ਰਹਮ ਗਿਆਨ ਉਸ ਪਾਇਆ ਭਵ ਸਾਗਰ ਤੋਂ ਤਾਰਨੇ ਲਈ ਬੇੜਾ ਇੱਕ ਆਇਆ ਗੁਰੂ ਅਰਜਨ ਪਾਤਸ਼ਾਹ ਨੇ ਹੱਥੀ ਹੈ ਸਜਾਇਆ ਭਵ ਸਾਗਰ ਤੋਂ ਤਾਰਨੇ ਲਈ